ਅੱਜ ਅਸੀਂ ਗੱਲ ਕਰਾਂਗੇ ਲੈਂਗੁਏਜ ਸਰਟ ਐਗਜ਼ਾਮ ਦੇ ਬਾਰੇ। The students who want to go abroad for higher studies or for living, the language proficiency test is the first step towards the letter. ਜਿਹੜਾ ਸੈਲ ਟੈਸਟ ਹੈ ਉਹ ਪ੍ਰਾਇਮਰਲੀ ਇੰਗਲੈਂਡ ਜਿਹੜੇ ਬੱਚੇ ਜਾਣਾ ਚਾਹੁੰਦੇ ਨੇ ਉਹਨਾਂ ਵਾਸਤੇ ਹੈ। ਜਿਹੜੇ ਸਪਾਊਸ ਵੀਜ਼ਾ ਹੈ, ਜਿਹੜੇ ਕੋਈ ਹਸਬੈਂਡ ਐਂਡ ਵਾਈਫ ਆਪਣੇ ਪਾਰਟਨਰ ਨੂੰ ਜੁਆਇਨ ਕਰਨ ਲਈ ਯੂਕੇ ਜਾਣਾ ਚਾਹੁੰਦਾ ਹੈ ਤੇ ਉਹਦੇ ਵਾਸਤੇ ਉਹਨਾਂ ਨੂੰ ਲੈਂਗੁਏਜ ਦੇ ਚਾਰੋਂ ਕੰਪੋਨੈਂਟਸ ਜਿਵੇਂ ਕਿ ਲਿਸਨਿੰਗ, ਰੀਡਿੰਗ, ਰਾਈਟਿੰਗ ਔਰ ਸਪੀਕਿੰਗ ਨਹੀਂ ਕਰਨੀ ਪੈਂਦੀ। ਉਹਨਾਂ ਦੇ ਸਿਰਫ ਦੋ ਕੰਪੋਨੈਂਟਸ ਹੀ ਟੈਸਟ ਹੁੰਦੇ ਆ, ਦੈਟ ਇਜ਼ ਲਿਸਨਿੰਗ ਐਂਡ ਸਪੀਕਿੰਗ। So when we talk about the major countries, the language cert academic is a test for you. ਯੂਕੇ ਦੇ ਵਿੱਚ ਵੀ ਜਿਹੜੇ ਕਾਲਜਿਸ ਹੈ ਉਹ ਲੈਂਗੁਏਜ ਸਰਟ ਅਕੈਡਮਿਕ ਨੂੰ ਐਕਸੈਪਟ ਕਰਦੇ ਨੇ। ਵੈਦਰ ਯੂ ਆਰ ਗੋਇੰਗ ਟੂ ਆਸਟ੍ਰੇਲੀਆ ਫॉर ਅ ਸਟੂਡੈਂਟ ਵੀਜ਼ਾ ਜਾਂ ਤੁਸੀਂ ਵਰਕ ਵੀਜ਼ਾ ਜਾਂ ਪੀਆਰ ਲਈ ਅਪਲਾਈ ਕਰਨਾ ਚਾਹੁੰਦੇ ਹੋ ਤੇ ਤੁਹਾਡਾ ਲੈਂਗੁਏਜ ਸਰਟ ਅਕੈਡਮਿਕ ਟੈਸਟ ਜਿਹੜਾ ਹੈ ਉਹ ਐਕਸੈਪਟੇਬਲ ਹੈ। ਜਦੋਂ ਮਾਰਕੀਟ ਵਿੱਚ ਆਲਰੇਡੀ ਬਾਕੀ ਟੈਸਟ ਅਵੇਲੇਬਲ ਹੈ ਤੇ ਵਾਈ ਸ਼ੁੱਡ ਸਟੂਡੈਂਟ ਗੋ ਫॉर ਅ ਲੈਂਗੁਏਜ ਸਰਟ? ਹਰ ਇੱਕ ਕੰਪੋਨੈਂਟ ਜਿਹੜਾ ਲਿਸਨਿੰਗ ਹੈ, ਲਿਸਨਿੰਗ ਦੇ 4 ਸੈਕਸ਼ਨਸ ਨੇ। ਐਵਰੀ ਸੈਕਸ਼ਨ, ਐਵਰੀ ਪਾਰਟ ਵਿਲ ਬੀ ਪਲੇਡ ਟਵਾਈਸ। ਆਬਵੀਅਸਲੀ ਜਿਹੜਾ ਸਕੋਰਿੰਗ ਦੇ ਕੁਝ ਚਾਂਸਸ ਹੈ ਉਹ ਵੀ ਵੱਧ ਹੋ ਜਾਂਦੇ। ਤੁਹਾਡੀ ਸਕੋਰਿੰਗ ਜਿਹੜੀ ਉਹ ਐਟ ਅ ਹਾਇਰ ਐਂਡ ਹੁੰਦੀ ਹੈ ਜਦੋਂ ਤੁਸੀਂ ਲਿਸਨਿੰਗ ਜੇ 2 ਵਾਰੀ ਸੁਣਦੇ ਹੋ ਤਾਂ। ਸੋ ਸਭ ਤੋਂ ਪਹਿਲਾਂ ਜਿਹੜਾ ਲੈਂਗੁਏਜ ਸਰਟ ਟੈਸਟ ਦਾ ਫਾਇਦਾ ਹੈ, ਦਿਸ ਇਜ਼ ਫॉर ਦੋਜ਼ ਸਟੂਡੈਂਟਸ ਜਿਨ੍ਹਾਂ ਨੂੰ ਕਿ ਲੱਗਦਾ ਕਿ ਮੇਰੀ ਲਿਸਨਿੰਗ ਬੜੀ ਵੀਕ ਹੈ ਔਰ ਕੋਈ ਵੀ ਹੋਰ ਇੰਗਲਿਸ਼ ਦਾ ਟੈਸਟ ਜਿਹੜਾ ਹੈ ਉਹ ਇਹ ਫੀਚਰ ਨਹੀਂ ਦੇ ਰਿਹਾ ਇਸ ਵੇਲੇ ਜੋ ਮਾਰਕੀਟ ਵਿੱਚ ਅਵੇਲੇਬਲ ਹੈ ਕਿ ਤੁਸੀਂ ਆਪਣੀ ਲਿਸਨਿੰਗ ਦੇ ਟੈਸਟ ਕਰਦੇ ਹੋ ਉਸ ਕਨਵਰਸੇਸ਼ਨ ਨੂੰ 2 ਵਾਰੀ ਸੁਣ ਸਕੋ। It is more convenient. You can book the test 24 hours prior to the test date. Okay. You can cancel your test within the given specified time frame, free of cost. ਟੈਸਟ ਜਿਹੜਾ ਰਿਜ਼ਲਟ ਹੈ ਕਿੰਨੇ ਦਿਨਾਂ ਵਿੱਚ ਆਉਂਦਾ ਹੈ? Like I said before, 5 ਦਿਨਾਂ ਦੇ ਵਿੱਚ ਰਿਜ਼ਲਟ ਆਇਆ। ਸਤਿ ਸ਼੍ਰੀ ਅਕਾਲ ਦੋਸਤੋ, ਜਦੋਂ ਕਦੀ ਬਾਹਰ ਜਾਣ ਦੀ ਗੱਲ ਹੁੰਦੀ ਹੈ ਤੇ ਸਭ ਤੋਂ ਪਹਿਲਾਂ ਜਿਹੜਾ ਖਿਆਲ ਦਿਮਾਗ ਦੇ ਵਿੱਚ ਆਉਂਦਾ ਹੈ ਉਹ ਹੈ ਇੰਗਲਿਸ਼ ਟੈਸਟ ਦਾ ਕਿ ਕਿਹੜਾ ਅਸੀਂ ਇੰਗਲਿਸ਼ ਟੈਸਟ ਕਰੀਏ। ਅੱਜ ਕੱਲ੍ਹ ਮਾਰਕੀਟ ਵਿੱਚ ਕਈ ਤਰ੍ਹਾਂ ਦੇ ਟੈਸਟ ਅਵੇਲੇਬਲ ਨੇ ਤੇ ਅੱਜ ਅਸੀਂ ਗੱਲ ਕਰਾਂਗੇ ਲੈਂਗੁਏਜ ਸਰਟ ਐਗਜ਼ਾਮ ਦੇ ਬਾਰੇ। ਅੱਜ ਸਾਡੇ ਨਾਲ ਲੈਂਗੁਏਜ ਸਰਟ ਦੇ ਹੈਡ ਨਾਰਥ ਔਰ ਈਸਟ ਦੇ ਮਿਸਟਰ ਅਮਿਤ ਕਟਾਰੀਆ ਜੀ ਨੇ, ਜਿਨ੍ਹਾਂ ਦਾ ਕੀ ਵੀ ਜਿਹੜਾ ਐਕਸਪੀਰੀਅੰਸ ਹੈ ਉਹ 15 ਸਾਲ ਤੋਂ ਜ਼ਿਆਦਾ ਹੈ ਇਨਟੂ ਦ ਟੈਸਟਿੰਗ ਇੰਡਸਟਰੀ ਓਨਲੀ। ਤੇ ਵੈਲਕਮ ਅਮਿਤ ਸਰ, ਹਾਊ ਆਰ ਯੂ? Very good, thank you so much. Pleasure having you here. Okay. ਸਰ, ਲੈਂਗੁਏਜ ਸਰਟ ਜਿਹੜਾ ਹੈ ਇਹ ਬੜਾ ਪੁਰਾਣਾ ਟੈਸਟ ਹੈ ਪਰ ਕੁਝ ਦਿਨਾਂ ਤੋਂ ਅੱਜਕੱਲ ਕਾਫੀ ਜ਼ਿਆਦਾ ਪਪੂਲਰ ਹੈ, ਨਾਮ ਸੁਣਨ ਚ ਮਿਲ ਆ ਰਿਹਾ ਹੈ ਤੇ ਦੱਸ ਸਕਦੇ ਹੋ ਕਿ ਐਕਚੁਅਲੀ ਲੈਂਗੁਏਜ ਸਰਟ ਟੈਸਟ ਹੈ ਕੀ? So language cert, it's again, you have to understand one thing. At the end of the day, the students who want to go abroad for higher studies or for living, the language proficiency test is the first step towards the letter. Okay. ਜਿਹੜਾ ਕਿ mandatory test ਹੈ। Language cert academic, this is our test, which is an old test, which is being used by students for higher studies and for living in different countries. Since we are already approved by, almost all the major countries in the world. So this is something the student can always take. ਇਹ ਜਿਹੜਾ ਟੈਸਟ ਹੈ ਬੇਸਿਕਲੀ ਸਰ ਨਹੀਂ ਦੱਸਿਆ ਕਿ ਵੀ ਜਦੋਂ ਵੀ ਕਦੀ ਬਾਹਰ ਜਾਣ ਦੀ ਗੱਲ ਹੁੰਦੀ, ਜਿਹੜਾ ਪਹਿਲਾ ਸਟੈਪ ਹੁੰਦਾ ਆ ਬਾਹਰ ਭਾਵੇਂ ਸਟੱਡੀ ਵਾਸਤੇ ਜਾਣਾ ਜਾਂ ਵਰਕ ਵਾਸਤੇ ਜਾਣਾ ਹੈ, ਉਹਦਾ ਪਹਿਲਾ ਜਿਹੜਾ ਕਦਮ ਹੈ ਉਹ ਹੈ ਆਪਣੀ ਇੰਗਲਿਸ਼ ਪ੍ਰੋਫੀਸ਼ੀਐਂਸੀ ਨੂੰ ਸਾਬਤ ਕਰਨਾ। ਹਰ ਕੰਟਰੀ ਜਿਹੜੀ ਇੰਗਲਿਸ਼ ਸਪੀਕਿੰਗ ਕੰਟਰੀ ਹੈ ਉਹ ਇਹ ਚੈੱਕ ਕਰਨਾ ਚਾਹੁੰਦੀ ਕਿ ਤੁਹਾਡਾ ਇੰਗਲਿਸ਼ ਦਾ ਲੈਵਲ ਕਿੱਥੇ ਹੈ ਤੇ ਉਸ ਚੀਜ਼ ਵਾਸਤੇ ਲੈਂਗੁਏਜ ਸਰਟ ਦਾ ਟੈਸਟ ਬਣਿਆ ਹੈ। ਬੜਾ ਪੁਰਾਣਾ ਟੈਸਟ ਹੈਗਾ ਆ ਔਰ ਹੁਣ ਜਿਹੜਾ ਹੈ ਕਾਫੀ ਪਪੂਲਰ ਹੋ ਰਿਹਾ ਬਿਕੋਜ਼ ਆਫ ਇਟਸ ਵਾਈਡਰ ਐਕਸੈਪਟੈਂਸ। ਔਰ ਜਿੱਥੇ ਤੱਕ ਸਰ ਸੁਣਨ ਚ ਆਇਆ ਕਿ ਲੈਂਗੁਏਜ ਸਰਟ ਇਜ਼ ਨਾਟ ਜਸਟ ਵਨ ਟੈਸਟ, ਰੈਦਰ ਇਟਸ ਅ ਕੰਬੀਨੇਸ਼ਨ ਆਫ ਮਲਟੀਪਲ ਟੈਸਟ। ਇਹਦੇ ਵਿੱਚ ਕਈ ਟੈਸਟ ਅਵੇਲੇਬਲ ਨੇ। ਬੇਸਿਕਲੀ ਜਿਹੜਾ ਸਟੂਡੈਂਟ ਵਾਸਤੇ ਅਲੱਗ ਹੈ, ਸਕੂਲ ਬੱਚਿਆਂ ਵਾਸਤੇ ਵੀ ਅਲੱਗ ਹੈ, ਹਰ ਵਰਕ ਵੀਜ਼ਾ ਲਈ ਜਿਹੜੇ ਜਾਣਾ ਚਾਹੁੰਦੇ ਨੇ ਉਹਨਾਂ ਲਈ ਵੀ ਹੈ। ਥੋੜਾ ਜਿਹਾ ਇਸ ਬਾਰੇ ਦੱਸੋ। So we have different tests in our testing system, which includes tests for the students who want to go abroad for studies and living. Then we have tests for the young learners for schools. We have tests for professionals, which is called language test of English. Okay. But yes, when it comes to our industry, where which we are talking about here today, I think it's ज़्यादा जो है language cert academic, language cert academic, the language cert academic CELT test है, these are more important tests for you. ਓਕੇ, ਅੱਜ ਫਿਰ ਅਸੀਂ ਇਹ ਦੋ ਟੈਸਟ ਜਿਹੜੇ ਨੇ ਲੈਂਗੁਏਜ ਸਰਟ ਸੈਲਟ ਔਰ ਲੈਂਗੁਏਜ ਸਰਟ ਜਿਹੜਾ ਹੈ ਅਕੈਡਮਿਕ ਉਹਦੇ ਬਾਰੇ ਗੱਲ ਕਰਾਂਗੇ। ਸਰ, ਲੈਂਗੁਏਜ ਸਰਟ ਜਿਹੜਾ ਸੈਲਟ ਟੈਸਟ ਹੈ ਉਹ ਕਿਹੜੇ ਕੰਟਰੀ ਲਈ ਐਕਸੈਪਟੇਬਲ ਹੈ? So CELT is basically a secure English language test, which is basically for UK. And when it comes to your studies, for your living, when I say living means any candidate who's going up to UK for
migration, for work visa, for dependent visa, for spouse visa. So for that purpose, CELT is being, CELT is the test which is mandatory to take. And when it comes to academics for studies, then you can take the language and academics CELT. Okay. So basically, CELT ਜਿਹੜਾ ਹੈ ਉਹ it's an acronym which stands for Secured English Language Testing System. ਔਰ ਇਹ ਜਿਹੜਾ concept ਹੈ basically British ਦੇ ਨਾਲ related ਹੈ, United Kingdom ਨਾਲ related ਹੈ. तो ਜਿਹੜੀ British government ਹੈ ਉਹਨਾਂ ਨੇ ਇੱਕ specific ਕੁਝ ਕੰਡੀਸ਼ਨਸ ਰੱਖੀਆਂ ਟੈਸਟ ਦੀ ਕ੍ਰੈਡੀਬਿਲਿਟੀ ਨੂੰ ਜਿਹੜਾ ਹੈ ਵੈਰੀਫਾਈ ਕਰਨ ਦੇ ਲਈ, ਔਰ ਉਹਦੇ ਵਾਸਤੇ ਦੇ ਆਰ ਐਕਸੈਪਟਿੰਗ ਦ ਸੈਲਫ ਟੈਸਟ ਓਨਲੀ। ਔਰ ਜਿਹੜਾ ਆਊਟਸਾਈਡ ਆਫ ਯੂਕੇ ਸਿਰਫ 4 ਇਦਾਂ ਦੇ ਟੈਸਟ ਨੇ ਜਿਨ੍ਹਾਂ ਨੂੰ ਕਿ ਸੈਲਫ ਕੈਟੇਗਰੀ ਵਾਸਤੇ ਇਹਨਾਂ ਨੇ ਆਥੋਰਾਈਜ਼ ਕੀਤਾ ਹੈ ਜਾਂ ਜਿਨ੍ਹਾਂ ਨੂੰ ਕਿ ਅਪਰੂਵ ਕੀਤਾ ਹੈ, ਔਰ ਲੈਂਗੁਏਜ ਸਰਟ ਇਜ਼ ਵਨ ਅਮੰਗ them। ਔਰ ਇਸ ਕਰਕੇ ਜਿਹੜਾ ਸੈਲਫ ਟੈਸਟ ਹੈ ਉਹ ਪ੍ਰਾਇਮਰਲੀ ਇੰਗਲੈਂਡ ਜਿਹੜੇ ਬੱਚੇ ਜਾਣਾ ਚਾਹੁੰਦੇ ਨੇ ਉਹਨਾਂ ਵਾਸਤੇ ਹੈ, ਜਾਂ ਐਸਪੀਰੈਂਟਸ ਆਫ, ਮੈਂ ਬੱਚੇ ਨਹੀਂ ਕਹਾਂਗਾ, ਐਸਪੀਰੈਂਟਸ ਵਾਸਤੇ ਕਹਾਂਗਾ। ਭਾਵੇਂ ਤੁਸੀਂ ਜਿਹੜਾ ਹੈ ਇੰਗਲੈਂਡ ਸਟੱਡੀ ਵਾਸਤੇ ਜਾਣਾ ਚਾਹੁੰਦੇ ਹੋ, ਵਰਕ ਵੀਜ਼ਾ ਵਾਸਤੇ ਜਾਣਾ ਚਾਹੁੰਦੇ ਹੋ, ਜਾਂ ਤੁਸੀਂ ਆਪਣੇ ਸਪਾਊਸ ਨੂੰ ਜੁਆਇਨ ਕਰਨਾ ਚਾਹੁੰਦੇ ਹੋ, ਜੇ ਤੁਹਾਡੇ ਹਸਬੈਂਡ ਜਾਂ ਵਾਈਫ ਉੱਥੇ ਆ ਤੁਸੀਂ ਇੱਥੋਂ ਜਾਂਦੇ ਹੋ, ਤੇ ਉਹਨਾਂ ਸਾਰਿਆਂ ਦੇ ਵਾਸਤੇ ਜਿਹੜਾ ਸਾਡਾ ਟੈਸਟ ਹੈ ਦੈਟ ਇਜ਼ ਕਾਲਡ ਐਸ ਅ ਸੈਲਟ। ਇਹਦੇ ਵਿੱਚ ਸੈਲਟ ਵਿੱਚ ਵੀ ਅਲੱਗ ਟੈਸਟ ਹੈ, ਜਿੱਦਾਂ ਕਿ ਲੈਵਲਸ ਹੁੰਦੇ, ਜਿਹਨੂੰ ਕਿ ਪਹਿਲਾਂ ਈਸੋਲ ਲੈਵਲ A1 B1 B2 ਕਰਕੇ ਹੁੰਦਾ ਸੀਗਾ ਯੂਰੋਪੀਅਨ ਫਰੇਮਵਰਕ ਦੇ ਅਕੋਰਡਿੰਗ। ਸੋ ਇਹ ਜਿਹੜੇ ਸਾਰੇ ਟੈਸਟ ਜਿਹੜੇ ਹੈ ਬੰਡਲ ਦੇ ਤੌਰ ਤੇ ਸਾਡੇ ਕੋਲ ਲੈਂਗੁਏਜ ਸਰਟ ਵਿੱਚ ਅਵੇਲੇਬਲ ਹਨ। ਫॉर इंस्टांस ਜਿਹੜੇ ਸਪਾਊਸ ਵੀਜ਼ਾ ਹੈ, ਜਿਹੜੇ ਕੋਈ ਹਸਬੈਂਡ ਐਂਡ ਵਾਈਫ ਆਪਣੇ ਪਾਰਟਨਰ ਨੂੰ ਜੁਆਇਨ ਕਰਨ ਲਈ ਯੂਕੇ ਜਾਣਾ ਚਾਹੁੰਦਾ ਹੈ, ਤੇ ਉਹਦੇ ਵਾਸਤੇ ਉਹਨਾਂ ਨੂੰ ਲੈਂਗੁਏਜ ਦੇ ਚਾਰੋਂ ਕੰਪੋਨੈਂਟਸ ਜਿਸ ਕੀ ਲਿਸਨਿੰਗ, ਰੀਡਿੰਗ, ਰਾਈਟਿੰਗ ਔਰ ਸਪੀਕਿੰਗ ਨਹੀਂ ਕਰਨੀ ਪੈਂਦੀ, ਉਹਨਾਂ ਦੇ ਸਿਰਫ 2 ਕੰਪੋਨੈਂਟਸ ਹੀ ਟੈਸਟ ਹੁੰਦੇ ਆ, ਦੈਟ ਇਜ਼ ਲਿਸਨਿੰਗ ਐਂਡ ਸਪੀਕਿੰਗ, ਜਿਹੜਾ ਕਿ ਤਕਰੀਬਨ 12 ਮਿੰਟ ਦਾ ਇਹ ਟੈਸਟ ਹੈਗਾ ਆ। ਤੇ ਇਸ 12 ਮਿੰਟ ਦੇ ਟੈਸਟ ਵਿੱਚ ਜਿਹੜਾ ਹੈ ਉਹਨਾਂ ਦੀ ਪ੍ਰੋਫੀਸ਼ੀਐਂਸੀ ਚੈੱਕ ਹੁੰਦੀ ਹੈ, ਤੇ ਦਿਸ ਇਜ਼ ਆਲਸੋ ਅਵੇਲੇਬਲ। ਔਰ ਜਿਹੜੇ ਬੱਚੇ ਸਟੂਡੈਂਟ ਵੀਜ਼ਾ ਲਈ ਜਿਹਦੇ ਕਿ ਲੈਂਗੁਏਜ ਦੇ ਸਾਰੇ ਐਸਪੈਕਟਸ ਨੂੰ ਚੈੱਕ ਕਰਨਾ ਜ਼ਰੂਰੀ ਹੈ, ਉਹਨਾਂ ਵਾਸਤੇ ਜਿਹੜਾ ਹੈ ਲੈਂਗੁਏਜ ਸਰਟ ਜਿਹੜਾ ਹੈ ਉਹ ਅਕੈਡਮਿਕ ਅਵੇਲੇਬਲ ਹੈ, ਜਿਹਦੇ ਵਿੱਚ ਕੀ ਸਾਡਾ ਆਈ ਥਿੰਕ A1 ਤੋਂ ਲੈ ਕੇ C1 ਤੱਕ C2 ਤੱਕ ਦਾ ਜਿਹੜੀ ਪ੍ਰੋਫੀਸ਼ੀਐਂਸੀ ਹੈ ਬੱਚਿਆਂ ਦੀ ਉਹ ਚੈੱਕ ਹੁੰਦੀ ਹੈ। ਉਹਨਾਂ ਨੂੰ ਰਿਜ਼ਲਟਸ ਦੇ ਉੱਤੇ ਅਕੋਰਡਿੰਗ ਟੂ देयर ਮਾਰਕਸ ਉਹ ਫਰੇਮਵਰਕ ਦਿੱਤਾ ਜਾਂਦਾ ਹੈ, ਜਸਟ ਲਾਈਕ ਅਦਰ ਟੈਸਟ ਔਰ ਆਇਲਸ ਔਰ PT ਵਰਗੂ। ਸਰ ਇਹ ਤੇ ਗੱਲ ਕਰ ਰਹੇ ਸੀਗੇ ਆਪਾਂ ਸੈਲਫ ਟੈਸਟ ਦੀ। So there was other test that you were talking about, language cert academic. What it is and for kile country li is it? So language cert academic is widely accepted worldwide. We have been approved by Australia recently for higher studies and for living. Okay. We have been, approved by UK, USA, New Zealand, Ireland, Netherlands, Hungary, and Poland. Okay. So when we talk about the major countries, the language cert academic is a test for you. Okay. So language cert jada academic test hai, this is basically for all the other major countries including UK. UK ਦੇ ਵਿੱਚ ਵੀ ਜਿਹੜੇ colleges ਹੈ ਉਹ language cert academic ਨੂੰ accept ਕਰਦੇ ਨੇ। ਇਸ ਤੋਂ ਇਲਾਵਾ ਆਸਟ੍ਰੇਲੀਆ ਨੇ recently approval ਦਿੱਤੀ ਹੈ, that means language cert exam ਹੈ, whether you are going to ਆਸਟ੍ਰੇਲੀਆ ਫॉर ਅ ਸਟੂਡੈਂਟ ਵੀਜ਼ਾ ਜਾਂ ਤੁਸੀਂ ਵਰਕ ਵੀਜ਼ਾ ਜਾਂ PR ਲਈ ਅਪਲਾਈ ਕਰਨਾ ਚਾਹੁੰਦੇ ਹੋ, ਤੇ ਤੁਹਾਡਾ ਲੈਂਗੁਏਜ ਸਰਟ ਅਕੈਡਮਿਕ ਟੈਸਟ ਜਿਹੜਾ ਹੈ ਉਹ ਐਕਸੈਪਟੇਬਲ ਹੈ। ਆਸਟ੍ਰੇਲੀਆ ਤੋਂ ਇਲਾਵਾ ਨਿਊਜ਼ੀਲੈਂਡ ਵਿੱਚ ਸਟੂਡੈਂਟ ਵੀਜ਼ਾ ਵਾਸਤੇ ਲੈਂਗੁਏਜ ਸਰਟ ਨੂੰ ਆਲਰੇਡੀ ਐਕਸੈਪਟੈਂਸ ਮਿਲ ਚੁੱਕੀ ਹੋਈ ਹੈ। ਔਰ ਇਸ ਤੋਂ ਇਲਾਵਾ ਜਿੱਦਾਂ ਅਮਿਤ ਜੀ ਨੇ ਹੁਣੀ ਸਾਨੂੰ ਦੱਸਿਆ ਕਿ ਨੀਦਰਲੈਂਡਸ ਐਂਡ ਪੋਲੈਂਡ ਵਗੈਰਾ ਹੋਰ ਜਿਹੜੇ ਯੂਰੋਪੀਅਨ ਕੰਟਰੀਜ਼ ਹੈ ਉੱਥੇ ਵੀ ਲੈਂਗੁਏਜ ਸਰਟ ਅਕੈਡਮਿਕ ਜਿਹੜਾ ਹੈ ਉਹ ਸਵੀਕਾਰ ਕੀਤਾ ਜਾਂਦਾ ਆ। ਸਰ ਇਹ ਤੇ ਗੱਲ ਹੋ ਗਈ ਦੀ ਐਕਸੈਪਟੈਂਸ ਦੀ। ਹੁਣ ਅਸੀਂ ਗੱਲ ਕਰਦੇ ਹਾਂ ਟੈਸਟ ਦੀ ਕਿ ਜਦੋਂ ਮਾਰਕੀਟ ਵਿੱਚ ਆਲਰੇਡੀ ਬਾਕੀ ਟੈਸਟ ਅਵੇਲੇਬਲ ਹੈ, ਤੇ ਵਾਈ ਸ਼ੁੱਡ ਸਟੂਡੈਂਟ ਗੋ ਫॉर ਅ ਲੈਂਗੁਏਜ ਸਰਟ? ਲੈਂਗੁਏਜ ਸਰਚ ਕਿਹੜੇ ਇਦਾਂ ਦੇ ਫੀਚਰਸ ਨੇ ਜਿਹੜੇ ਕਿ ਇਸ ਟੈਸਟ ਨੂੰ ਬਾਕੀ ਨਾਲੋਂ ਵੱਖਰਾ ਕਰਦੇ ਨੇ? very good question. ਮੈਂ ਤੁਹਾਨੂੰ ਇੱਕ ਗੱਲ ਦੱਸਦਾ, when it comes to our test again the fundamentals of the language always remain same. It is not going to change for anyone. However, our test is more interactive. I'll share a couple of points with you, and you may be able to understand it better. First, the listening is played twice. हर एक component जड़ा listening है, listening the 4 sections ने, every section, every part will be played twice. So as a student, my question is to you, so that you can answer it better. What is the benefit when the listening is played twice? So obviously ਜਿਹੜਾ ਸਭ ਤੋਂ ਕਿ ਕਈ ਵਾਰ ਕੀ ਹੁੰਦਾ ਕਿ ਸੁਣਦੇ ਸਾਨੂੰ ਕੰਸੈਂਟਰੇਸ਼ਨ ਨਹੀਂ ਹੁੰਦੀ, ਕੁਝ ਮਿਸ ਹੋ ਜਾਂਦਾ। Absolutely. this ਜਿਹੜਾ ਹੈ it allows you to verify, ਔਰ ਤੁਹਾਡਾ obviously ਜਿਹੜਾ ਸਕੋਰਿੰਗ ਦੇ
ਚਾਂਸਸ ਹੈ ਉਹ ਵੀ ਵੱਧ ਹੋ ਜਾਂਦੇ, ਤੁਹਾਡੀ ਸਕੋਰਿੰਗ ਜਿਹੜੀ ਉਹ ਐਟ ਅ ਹਾਇਰ ਐਂਡ ਹੁੰਦੀ ਹੈ ਜਦੋਂ ਤੁਸੀਂ ਲਿਸਨਿੰਗ 'ਚ 2 ਵਾਰੀ ਸੁਣਦੇ ਹੋ ਤਾਂ। ਸੋ ਸਭ ਤੋਂ ਪਹਿਲਾਂ ਜਿਹੜਾ ਲੈਂਗੁਏਜ ਸਰਚ ਟੈਸਟ ਦਾ ਫਾਇਦਾ ਹੈ, ਦਿਸ ਇਜ਼ ਫॉर ਦੋਜ਼ ਸਟੂਡੈਂਟਸ ਜਿਨ੍ਹਾਂ ਨੂੰ ਕੀ ਲੱਗਦਾ ਕਿ ਮੇਰੀ ਲਿਸਨਿੰਗ ਬੜੀ ਵੀਕ ਹੈ, ਔਰ ਕੋਈ ਵੀ ਹੋਰ ਇੰਗਲਿਸ਼ ਦਾ ਟੈਸਟ ਜਿਹੜਾ ਹੈ ਉਹ ਇਹ ਫੀਚਰ ਨਹੀਂ ਦੇ ਰਿਹਾ ਇਸ ਵੇਲੇ ਜੋ ਮਾਰਕੀਟ ਵਿੱਚ ਅਵੇਲੇਬਲ ਹੈ ਕਿ ਤੁਸੀਂ ਆਪਣੀ ਲਿਸਨਿੰਗ ਦੇ ਟੈਸਟ ਕਰਦੇ ਹੋ ਉਸ ਕਨਵਰਸੇਸ਼ਨ ਨੂੰ 2 ਵਾਰੀ ਸੁਣ ਸਕੋ। So this is one of the best features I will say for the language cert, and this is really a good feature of the language cert which will ਜਿਹੜਾ ਜਿਹਦੇ ਕਰਕੇ ਕਿ ਜੇ ਤੁਹਾਨੂੰ ਲਿਸਨਿੰਗ 'ਚ ਪ੍ਰੋਬਲਮ ਹੈ ਤੁਹਾਨੂੰ ਇਹ ਟੈਸਟ ਹੀ ਦੇਣਾ ਚਾਹੀਦਾ ਹੈ ਬਜਾਏ ਕਿਸੇ ਹੋਰ ਟੈਸਟ ਦੇ। Second is we are computer delivered test. Unlike other computer delivered tests existing in the market, when it comes to speaking, we have a real human interlocutor, real human examiner who takes the test. So when there is a human sitting in front of you, even through virtually, you have the opportunity to ask questions. If I'm not able to understand anything, I can still ask. When it comes to AI is something which throws questions on you. If you understand, well and good. If you don't understand, you still have to answer. You do not have that window to ask back. On a lighter note, I would add कि इतने तो डे जड़ा है what we call as templates won't work. ਇਹਦੇ ਵਿੱਚ ਬੱਚੇ ਦਾ ਜਿਹੜਾ ਹੈ ਉਹ ਪ੍ਰੋਪਰ ਜਿਹੜਾ ਲੈਵਲ ਹੈ ਉਹੀ ਚੈੱਕ ਹੋਏਗਾ ਔਰ ਟੈਂਪਲੇਟਸ ਇਹਦੇ ਵਿੱਚ ਵਰਕ ਨਹੀਂ ਕਰਨਗੇ ਵਿਚ ਇਜ਼ ਅਗੇਨ ਗੁੱਡ ਫॉर ਦ ਜੈਨੂਇਨ ਸਟੂਡੈਂਟਸ। ਓਕੇ, ਜਦੋਂ ਅਸੀਂ ਗੱਲ ਸਪੀਕਿੰਗ ਦੀ ਕਰਦੇ ਹਾਂ ਤੇ ਸਪੀਕਿੰਗ ਇਸ ਟੈਸਟ ਵਿੱਚ ਜਿਹੜੀ ਸਪੀਕਿੰਗ ਹੈ ਭਾਵੇਂ ਇਹ ਕੰਪਿਊਟਰ ਦੇ ਉੱਤੇ ਲਿੱਤੀ ਜਾਂਦੀ ਹੈ ਬਟ ਇਹਦੇ ਵਿੱਚ ਪਰਸਨ ਹੀ ਤੁਹਾਡੇ ਨਾਲ ਇੰਟਰੈਕਟ ਕਰ ਰਿਹਾ ਆ ਦੂਸਰੇ ਐਂਡ ਤੇ ਬੈਠ ਕੇ। ਇਟ ਇਜ਼ ਨਾਟ ਅ ਮਸ਼ੀਨ, ਸੋ ਇਟ ਇਜ਼ ਨਾਟ ਇੱਕ ਤੁਹਾਨੂੰ ਕੁਐਸਚਨ ਜਿਹੜੀ ਮਸ਼ੀਨ ਪੁੱਛ ਨਹੀਂ ਰਹੀ ਬਲਕਿ ਤੁਹਾਡੇ ਜਿਹੜੇ ਜਵਾਬ ਹੈ ਉਹ ਤੁਸੀਂ ਇੱਕ ਬੰਦੇ ਦੇ ਨਾਲ ਪਰਸਨ ਦੇ ਨਾਲ ਇੰਟਰੈਕਟ ਕਰ ਰਹੇ ਹੋ ਔਰ ਉਹਦੇ ਵਿੱਚ ਜੇ ਤੁਹਾਨੂੰ ਕੋਈ ਚੀਜ਼ ਨਹੀਂ ਸਮਝ ਆਈ ਤੇ ਤੁਸੀਂ ਉਸ ਬੰਦੇ ਨੂੰ ਕੁਐਸਚਨ ਜਿਹੜਾ ਐਗਜ਼ਾਮੀਨਰ ਨੂੰ ਕਲੈਰੀਫਿਕੇਸ਼ਨ ਵਾਸਤੇ ਪੁੱਛ ਸਕਦੇ ਹੋ ਜਿਹੜੀ ਕਿ ਬਾਕੀ ਕੰਪਿਊਟਰ ਡਿਲੀਵਰ ਟੈਸਟ ਵਿੱਚ ਆਈ ਥਿੰਕ ਇਜ਼ ਨਾਟ ਅਵੇਲੇਬਲ। Just to add on one thing here, जब आप कहते हैं कि टेम्पलेट वर्क नहीं करेगा, please understand the language proficiency test is designed to help students when they go abroad. Any student, अगर मैं स्टूडेंट हाँ अगर मैं बाहर जा रहा तो मैं बाहर इंटरेक्ट किवें करांगा जे मैं if I'm not able to understand what other people are speaking. So this means my listening has to be good. My speaking should be at least intermediate so that the people should understand what I'm talking about. When I'm studying in my class, I need to read, I need to write. So these all 4 component has been designed in order to help the candidates. अगर ਅਸੀਂ ਕਹਿੰਦੇ ਅਸੀਂ ਟੈਂਪਲੇਟ ਕਰ ਲਾਂਗੇ, I don't know which template are you talking about, but just अगर ਤੁਸੀਂ ਲਾਈਟਰ ਨੋਟ ਤੇ ਕਹਿ ਰਹੇ ਹੋ ਉਹ ਟੈਂਪਲੇਟ ਦਾ ਟਾਈਮ ਵੀ ਖਤਮ ਹੋ ਗਿਆ, ਠੀਕ ਹੈ। So that is over now. But on the same hand, ਕੱਲ ਨੂੰ ਉਹ ਬੱਚਾ ਜਿਹੜਾ ਹੈ ਉੱਥੇ ਜਾ ਕੇ ਸਾਰੇ ਚੈਲੰਜਸ ਫੇਸ ਕਰਦਾ ਇਸੀ ਵਜ੍ਹਾ ਨਾਲ। Obviously sir, this is one of the reasons ਕਿ ਵੀ ਜੇ ਤੁਸੀਂ ਆਪਾਂ ਜਿਸ ਟੈਸਟ ਦੀ ਗੱਲ ਕਰ ਰਹੇ ਹਾਂ we both have can't name it on the camera, there is always a disparity among this ਕਿ ਇਹਦੀ ਜਿਹੜੀ ਇਕੁਇਲੈਂਸੀ ਹੈ ਉਸ ਟੈਸਟ ਦੀ ਬਾਕੀ ਕੰਟਰੀਜ਼ ਨੇ ਉਹਦੇ ਤੇ ਕ੍ਰੈਡੀਬਿਲਿਟੀ ਤੇ ਜਿਹੜਾ ਹੈ ਸਵਾਲ ਚੱਕੇ ਨੇ ਔਰ ਕਈ ਕੰਟਰੀਜ਼ ਜਿਹੜੇ ਹੈ ਉਸ ਚੀਜ਼ ਨੂੰ ਇਵਨ ਐਕਸੈਪਟ ਨਹੀਂ ਕਰ ਰਹੀਆਂ। ਸੋ they are making efforts to overcome that problem, but yes ਉਹਦੇ ਇਸ ਟੈਂਪਲੇਟਸ ਦੇ ਕਰਕੇ ਉਸ ਟੈਸਟ ਦੇ ਉੱਤੇ ਕ੍ਰੈਡੀਬਿਲਿਟੀ ਦੇ ਇਸ਼ੂਜ਼ ਆਏ ਸੀਗੇ। So to be very honest, it's not about what other people are doing. I'm sure they are doing their job very well. Yes. So nothing when it comes to the other test available. I am here to talk about Langauge Cert Academic, and Langauge Cert Academic is different in terms of so many things. Listening to speaking मैं ਤੁਹਾਨੂੰ ਦੱਸਿਆ। Okay, ਸਰ ਇੱਥੇ ਮੈਂ ਸਪੀਕਿੰਗ ਦਾ ਆਪਣੇ ਪਰਸਨਲ ਐਕਸਪੀਰੀਅੰਸ ਸ਼ੇਅਰ ਕਰਨਾ ਚਾਹਾਂਗਾ ਕਿ ਇਸ ਟੈਸਟ ਵਿੱਚ ਜਿਹੜੀ ਸਪੀਕਿੰਗ ਹੈ ਇਟ ਇਜ਼ ਰੀਅਲੀ ਐਨ ਐਕਟਿਵ ਸਪੀਕਿੰਗ, ਜਿਸ ਤਰ੍ਹਾਂ ਕਿ ਇਹਦੇ ਵਿੱਚ ਜਿਹੜਾ ਹੈ ਇਟਸ ਨਾਟ ਜਸਟ ਸਿੰਪਲੀ ਐਗਜ਼ਾਮਨਰ ਇਜ਼ ਆਸਕਿੰਗ ਅ ਕੁਐਸਚਨ ਐਂਡ ਤੁਸੀਂ ਰਿਸਪੌਂਡ ਕਰ ਰਹੇ ਹੋ। ਇਹਦੇ ਵਿੱਚ ਜਿਹੜਾ ਹੈ ਰੋਲ ਪਲੇ ਵੀ ਹੈ, ਜਿਹੜੀ ਇੱਦਾਂ ਦੀ ਸਿਚੁਏਸ਼ਨ ਜਿਹੜੀ ਹੈ ਕਿ ਐਕਚੁਅਲ ਬੱਚਾ ਜਾ ਕੇ ਉੱਥੇ ਕਾਲਜ ਵਿੱਚ ਜਾਂ ਬਾਹਰ ਜਾ ਕੇ ਐਕਸਪੀਰੀਅੰਸ ਕਰੇਗਾ ਉਸ ਦਾ ਇੱਕ ਐਕਸਪੀਰੀਅੰਸ ਵੀ ਬੱਚੇ ਨੂੰ ਦਿੱਤਾ ਜਾਂਦਾ ਹੈ। ਔਰ ਇਹਦੇ ਵਿੱਚ ਰੋਲ ਪਲੇ ਦੇ ਵਿੱਚ ਜਿਸ ਤਰ੍ਹਾਂ ਇੱਕ ਸਿਚੁਏਸ਼ਨ ਹੈ ਕਿ ਕੋਈ ਸਿਚੁਏਸ਼ਨ ਦਿੱਤੀ ਜਾਏਗੀ ਉਹਦੇ ਵਿੱਚ ਫਿਰ ਬੱਚਾ ਕੁਝ ਕੁਐਸਚਨ ਪੁੱਛਦਾ ਹੈ ਫਿਰ ਐਗਜ਼ਾਮੀਨਰ ਉਹਦਾ ਜਵਾਬ ਦਿੰਦਾ ਹੈ, ਐਗਜ਼ਾਮੀਨਰ ਕੁਝ ਪੁੱਛੇਗਾ ਔਰ ਦੇਗਾ। ਸੋ ਦਿਸ ਆਈ ਥਿੰਕ ਇਜ਼ one of the again important feature of the language cert test again. Absolutely, you're right. And just to share a couple of more things, it is more convenient. You can book the test 24 hours prior to the test date. Okay. You can cancel your test within the given specified time frame, free of cost, no money involved. You can reschedule your test within the specified time frame.
no money involved, you don't need to give any document, unlike other tests where you're giving 25% of the fees to reschedule it. Here we do not charge anything. ਜਿਹੜੀ TRF ਹੈ ਜਿਹਨੂੰ ਆਪਾਂ ਟੈਸਟ ਰਿਪੋਰਟ ਫਾਰਮ ਕਹਿੰਦੇ ਹਾਂ, ਟੈਸਟ ਰਿਪੋਰਟ ਫਾਰਮ ਜ਼ਿਆਦਾਤਰ ਜਿਹੜੇ ਟੈਸਟ ਹੈ ਉਹ ਕੋਈ 4 ਇੰਸਟੀਟਿਊਸ਼ਨ ਨੂੰ ਭੇਜਦਾ, ਕੋਈ 5 ਇੰਸਟੀਟਿਊਸ਼ਨ ਨੂੰ ਭੇਜਦਾ। ਸਾਡੇ ਇੱਥੇ there is no capping and no money involved, ਚਾਹੇ ਤੁਸੀਂ ਕਹੋ ਕਿ 10 ਇੰਸਟੀਟਿਊਸ਼ਨ ਜਾਂ ਕਾਲਜਸ, ਯੂਨੀਵਰਸਿਟੀਜ਼, whatever term we use here, ਅਸੀਂ ਉਹਨੂੰ ਭੇਜਣਾ ਚਾਹੁੰਦੇ ਹਾਂ, ਤੁਸੀਂ ਜ਼ਰੂਰ ਭੇਜ ਸਕਦੇ ਹੋ, ਕੋਈ ਮਨੀ ਇਨਵੋਲਵਡ ਨਹੀਂ ਹੈ। Last but not the least, I'll share the biggest challenge in our industry is that the students score more in the language school. Language school means the coaching center, and less in the actual test. And there is always a gap about it, and student end up either blaming the language school or the test takers because the student is confused at how it is happening. We as a language cert test have created a bridge over that gap. We are giving comprehensive feedback to all the candidates who take our test post the result. Now, when I say the comprehensive feedback means, as a candidate, I would know what went right in my test and what are those parameters where I need to improve. ਜੇ ਮੈਨੂੰ ਪਤਾ ਹੋਏਗਾ ਕਿ ਮੈਂ ਕਿੱਥੇ ਲੈਕ ਕੀਤਾ ਹੈ, ਲੈਕ may not be a appropriate word here, ਆਪਾਂ ਇਸ ਜਿੱਥੇ ਮੈਂ ਇੰਪਰੂਵ ਕਰ ਸਕਦਾ ਤੇ ਮੈਂ ਉਸ ਚੀਜ਼ ਤੇ ਫੋਕਸ ਕਰਾਂਗਾ, ਰਾਦਰ ਦੈਨ ਮੈਂ ਸਟਾਰਟਿੰਗ ਤੋਂ ਪੂਰਾ ਦੁਬਾਰਾ ਪੜਾਂਗਾ, 15 ਦਿਨ ਮਹੀਨਾ ਪੜਾਂਗਾ। ਮੈਨੂੰ ਪਤਾ ਕਿ ਮੈਂ ਚਾਹੇ ਅਗਰ 10 ਦਿਨ ਵੀ ਪੜਨਾ ਹੈ, ਮੈਂ ਇਸ ਚੀਜ਼ ਤੇ ਫੋਕਸ ਕਰਨਾ। तो अगर मैं उस चीज़ पे फोकस करांगा जिथे मैं जो मेरा वीक एरिया है या जिथे मेरा इंप्रूवमेंट दी लोड है, it is very natural or obvious that I'll get better scores next time. ਓਕੇ, ਸੋ ਇਹਦੇ ਵਿੱਚ ਅਮਿਤ ਸਰ ਨੇ ਜਿਹੜੀ ਹੁਣ ਗੱਲ ਕੀਤੀ ਹੈ, ਦੈਟ ਇਜ਼ ਪਹਿਲਾਂ ਆਪਾਂ ਲੈ ਕੇ ਚੱਲਾਂਗੇ ਕਿ ਵੀ ਬੁਕਿੰਗ ਦੀ ਜਿਹੜਾ ਇਹ ਟੈਸਟ ਹੈ ਤੁਸੀਂ ਇੱਕ ਦਿਨ ਪਹਿਲਾਂ ਵੀ ਬੁੱਕ ਕਰ ਸਕਦੇ ਹੋ। ਐਸੇ ਸੈਡ ਕਿ 24 ਘੰਟੇ ਪਹਿਲਾਂ ਤੁਹਾਨੂੰ ਟੈਸਟ ਬੁੱਕ ਕਰਨਾ ਜ਼ਰੂਰੀ ਹੈ, ਤੁਸੀਂ 24 ਘੰਟੇ ਪਹਿਲਾਂ ਵੀ ਟੈਸਟ ਨੂੰ ਜਿਹੜਾ ਹੈ ਬੁੱਕ ਕਰ ਸਕਦੇ ਹੋ। ਦੈਟ ਮੀਨਸ ਜੇ ਤੁਸੀਂ ਕੱਲ ਟੈਸਟ ਦੇਣਾ ਚਾਹੁੰਦੇ ਹੋ, ਡੇਟਸ ਅਵੇਲੇਬਲ ਹੈ, ਤੁਸੀਂ ਬੁੱਕ ਕਰ ਸਕਦੇ ਹੋ। ਜੇ ਕੈਂਸਲੇਸ਼ਨ ਐਂਡ ਰੀਸਕੈਡਿਊਲਿੰਗ ਦੀ ਗੱਲ ਹੈਗੀ ਹੈ, ਉਹਦੇ ਵਿੱਚ ਜੇ ਤੁਸੀਂ ਸਪੈਸੀਫਾਈਡ ਟਾਈਮ ਫਰੇਮ ਦੇ ਵਿੱਚ ਟੈਸਟ ਨੂੰ ਜਿਹੜਾ ਹੈ ਕੈਂਸਲ ਕਰਦੇ ਹੋ ਜਾਂ ਰੀਸਕੈਡਿਊਲ ਕਰਦੇ ਹੋ, ਉਹਦੇ ਵਿੱਚ ਤੁਹਾਨੂੰ ਕੋਈ ਵੀ ਐਕਸਟਰਾ ਪੈਸਾ ਜਿਹੜਾ ਹੈ ਪੇ ਨਹੀਂ ਕਰਨਾ ਪੈਂਦਾ, ਨਾ ਹੀ ਤੁਹਾਨੂੰ ਕੋਈ ਇੱਕ ਸਬੂਤ ਦੇਣਾ ਪੈਂਦਾ ਕਿ ਤੁਸੀਂ ਆਪਣਾ ਟੈਸਟ ਕੈਂਸਲ ਕਿਉਂ ਕਰ ਰਹੇ ਹੋ ਜਾਂ ਰੀਸਕੈਡਿਊਲ ਕਿਉਂ ਕਰ ਰਹੇ ਹੋ। ਤੁਹਾਡੀ ਜਿਹੜੀ ਰਿਕੁਐਸਟ ਹੈ ਐਕਸੈਪਟ ਕਰ ਦਿੱਤੀ ਜਾਏਗੀ, ਪ੍ਰੋਵਾਈਡਡ ਕਿ ਉਹ ਉਸ ਟਾਈਮ ਫਰੇਮ ਦੇ ਵਿੱਚ ਜੋ ਵੀ ਉਹਨਾਂ ਦੇ ਕੈਂਸਲੇਸ਼ਨ ਰਿਫੰਡ ਪਾਲਿਸੀ ਦੀ ਹੈਗੀ ਹੈ, ਉਸ ਟਾਈਮ ਫਰੇਮ ਦੇ ਵਿੱਚ ਤੁਸੀਂ ਜੇ ਰਿਕੁਐਸਟ ਸਬਮਿਟ ਕੀਤੀ ਹੈ ਤੇ ਤੁਹਾਨੂੰ ਕੋਈ ਵੀ ਇੱਥੇ ਪੈਸੇ ਦੇਣ ਦੀ ਜ਼ਰੂਰਤ ਨਹੀਂ ਹੈ। ਐਂਡ ਜੇ ਟੈਸਟ ਡਿਲੀਵਰੀ ਦੀ ਅਸੀਂ ਗੱਲ ਕਰਦੇ ਹਾਂ ਕਿ ਕਈ ਇੰਸਟੀਟਿਊਸ਼ਨ ਦੇ ਵਿੱਚ ਜਿਹੜੀ ਤੁਹਾਡੀ ਟੈਸਟ ਰਿਪੋਰਟ ਫਾਰਮ ਹੈ, ਕਈ ਇੰਸਟੀਟਿਊਸ਼ਨ ਕਹਿੰਦੇ ਕਿ ਵੀ ਤੁਸੀਂ ਰਿਜ਼ਲਟ ਸਾਡੇ ਕੋਲ ਕੈਂਡੀਡੇਟ ਵੱਲੋਂ ਨਹੀਂ ਚਾਹੀਦਾ, ਸਾਨੂੰ ਅਵਾਰਡਿੰਗ ਬੋਡੀ ਵੱਲੋਂ ਚਾਹੀਦਾ, ਤੇ ਤੁਸੀਂ n ਨੰਬਰ ਆਫ ਇੰਸਟੀਟਿਊਸ਼ਨਸ ਨੂੰ ਆਪਣੇ ਜਿਹੜੇ ਟੈਸਟ ਸਕੋਰ ਭਿਜਵਾ ਸਕਦੇ ਹੋ ਬਾਏ ਅਪਰੋਚਿੰਗ ਦ ਲੈਂਗੁਏਜ ਸਰਟ, ਉਹਨਾਂ ਨੂੰ ਰਿਕੁਐਸਟ ਕਰ ਸਕਦੇ ਹੋ, ਔਰ ਇਹਦੇ ਵਾਸਤੇ ਵੀ ਤੁਹਾਡੇ ਤੋਂ ਕੋਈ ਵੀ ਚਾਰਜ ਨਹੀਂ ਲਿੱਤਾ ਜਾਏਗਾ। ਸਰ ਆਪਾਂ ਹੁਣ ਚਾਰਜ ਦੀ ਗੱਲ ਕੀਤੀ ਹੈ, ਤੇ ਵਾਟ ਇਜ਼ ਦ ਕਾਸਟ ਆਫ ਦਿਸ ਟੈਸਟ? ਇਹ ਟੈਸਟ ਜਿਹੜਾ ਹੈ ਬੱਚੇ ਨੂੰ ਕਿੰਨੇ ਕੁ ਦਾ ਪੈਂਦਾ ਹੈ? So the cost, the test fees is 15,500. ਓਕੇ, ਇਹ ਜਿਹੜੀ ਟੈਸਟ ਦੀ ਕਾਸਟ ਹੈਗੀ ਹੈ ਉਹ ਹੈਗੀ ਹੈ 15,500 ਐਂਡ ਇਟ ਇਜ਼ ਇਨ ਵੈਸੇ ਦੀ ਕਾਸਟ ਜਿਹੜੀ ਹੈ 145 ਪਾਉਂਡ ਦੀ ਹੈਗੀ ਹੈ, ਬਟ ਇੰਡੀਆ ਵਿੱਚ ਜਿਹੜਾ ਹੈ ਟੈਸਟ ਦੀ ਕਾਸਟ ਨੇ ਜਿਹੜੀ ਹੈ ਕੰਪੈਰੀਜ਼ਨ ਕਰਕੇ ਇਟ ਹੈਜ਼ ਬੀਨ ਡਿਸਾਈਡਡ ਐਟ 15,500। ਐਂਡ ਨਾਓ ਕਮਿੰਗ ਟੂ the results. So test the result ਜਿਹੜਾ ਹੈ ਉਹ ਕਿੰਨੇ ਦਿਨਾਂ ਵਿੱਚ? 5 ਦਿਨ ਦੇ ਵਿੱਚ you will get the result. ਓਕੇ, ਔਰ ਸਰ ਇਸ ਟੈਸਟ ਦੀ ਜਿਹੜੀ ਹੈ ਉਹ ਫਿਜ਼ੀਕਲ ਕਾਪੀ ਆਉਂਦੀ ਹੈ ਕਿ ਇਟਸ ਅਵੇਲੇਬਲ ਇਨ ਇਲੈਕਟ੍ਰੋਨਿਕ ਫਾਰਮ ਲਾਈਕ ਅਦਰ ਟੈਸਟ? Both ways. ਓਕੇ, both ways, ਤੁਹਾਨੂੰ ਇਲੈਕਟ੍ਰੋਨਿਕਲੀ ਵੀ ਈਮੇਲ ਤੇ ਵੀ ਆਏਗਾ, ਪਲੱਸ ਤੁਹਾਨੂੰ ਹਾਰਡ ਕਾਪੀ ਵੀ ਆਏਗੀ। ਓਕੇ, ਸੋ ਦੋਨੋਂ ਤਰ੍ਹਾਂ ਦੇ ਟੈਸਟ ਜਿਹੜਾ ਹੈ ਰਿਜ਼ਲਟ ਅਵੇਲੇਬਲ ਹੈ, ਰਾਈਟ। ਨਾਓ ਸਰ coming to the test result availability, ਇਹ ਟੈਸਟ ਜਿਹੜਾ ਰਿਜ਼ਲਟ ਹੈ ਕਿੰਨੇ ਦਿਨਾਂ ਵਿੱਚ ਆਉਂਦਾ ਹੈ? ਲਾਈਕ ਆਈ ਸੈਡ ਬਿਫੋਰ, 5 ਦਿਨਾਂ ਦੇ ਵਿੱਚ ਰਿਜ਼ਲਟ ਆਏਗਾ ਓਕੇ ਬੱਚੇ ਦਾ, ਰਾਈਟ। ਟੈਸਟ ਅਵੇਲੇਬਿਲਿਟੀ ਦੀ ਗੱਲ ਕਰੀਏ ਤੇ ਟੈਸਟ ਜਦੋਂ ਹੈ ਕਦੋਂ ਕਦੋਂ ਬੱਚਾ ਦੇ ਸਕਦਾ ਹੈ, ਔਰ ਇਹਨਾਂ ਦੀ ਕਿੱਥੇ ਕਿੱਥੇ ਟੈਸਟ ਸੈਂਟਰਸ ਅਵੇਲੇਬਲ ਨੇ? ਸੋ ਵੀ ਹੈਵ ਟੈਸਟ ਸੈਂਟਰਸ ਅਕ੍ਰੋਸ ਇੰਡੀਆ, 25 test centers which are live now and 25 will be live by the end of December. ਸੋ ਤੁਸੀਂ ਜਿਹੜੇ ਵੀ ਸਿਟੀ 'ਚ ਹੋ, ਕਿਉਂਕਿ ਅਸੀਂ ਜਲੰਧਰ ਬੈਠੇ ਹੋਏ ਹਾਂ, ਜਲੰਧਰ 'ਚ ਵੀ ਹੈਵ 2 test centers. One of the test center is with Intellect where we are sitting right now. ਜੇ ਤੁਸੀਂ ਐਗਜ਼ਾਮ ਦੇਣਾ ਹੈ ਤੁਸੀਂ ਇੱਥੇ ਆ ਕੇ ਐਗਜ਼ਾਮ ਦੇ ਸਕਦੇ ਹੋ। and when it comes to other cities like Amritsar, Chandigarh, Ludhiana, Patiala, Samana, Tarantar, you name it, and Delhi, Noida, Gurgaon, Lucknow, Kanpur, Dehradun. So we have test centers across the country.
ਓਕੇ, ਸੋ ਇਹ ਜਿਹੜਾ ਟੈਸਟ ਹੈ ਤੁਹਾਡੇ ਸ਼ਹਿਰ ਦੇ ਕੋਲ ਵੀ ਅਵੇਲੇਬਲ ਹੈ, ਔਰ 25 ਟੈਸਟ ਸੈਂਟਰਸ ਆਲਰੇਡੀ ਲਾਈਵ ਹੋ ਚੁੱਕੇ ਨੇ, ਤੇ ਅਨਦਰ 25 ਸੈਂਟਰ ਜਿਹੜੇ ਨੇ ਉਹ ਬਾय ਦਿਸ ਕਪਲ ਆਫ ਮੰਥਸ ਵਿੱਚ, ਬਾय ਦਿਸ ਈਅਰ ਐਂਡ ਲਾਈਵ ਹੋ ਜਾਣਗੇ। ਔਰ ਜਿੱਦਾਂ ਸਰ ਨੇ ਕਿਹਾ ਕਿ ਵੀ ਇੰਟੈਲੈਕਟ ਟ੍ਰਾਂਸਓਸ਼ੈਨਿਕ ਪ੍ਰਾਈਵੇਟ ਲਿਮਿਟਡ, ਜੋ ਕਿ ਅਰਬਨ ਸਟੇਟ ਫੇਸ 1 ਵਿੱਚ ਸਿਚੁਏਟਡ ਹੈ, ਇਹ ਵੀ ਇੱਕ ਹਾਈ ਸਟੇਕ ਟੈਸਟਿੰਗ ਸੈਂਟਰ ਜਿੱਥੇ ਕਿ ਤੁਸੀਂ ਲੈਂਗੁਏਜ ਸਰਟ ਦੇ ਸਾਰੇ ਐਗਜ਼ਾਮਸ ਦੇ ਸਕਦੇ ਹੋ। ਔਰ ਜੇ ਆਪਾਂ ਟੈਸਟ ਅਵੇਲੇਬਿਲਿਟੀ ਦੀ ਗੱਲ ਕਰੀਏ ਤੇ ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਆਲਮੋਸਟ ਸਾਰੇ ਦਿਨ ਹੀ ਜਿਹੜਾ ਹੈ ਟੈਸਟ ਦੀ ਡੇਟਸ ਓਪਨ ਹੈ, ਔਰ ਤੁਸੀਂ ਇੱਕ ਦਿਨ ਪਹਿਲਾਂ ਵੀ ਟੈਸਟ ਜਿਹੜਾ ਹੈ ਉਹ ਇੱਥੇ ਆ ਕੇ ਆਪਣਾ ਜਿਹੜਾ ਹੈ ਰਜਿਸਟਰ ਕਰ ਸਕਦੇ ਹੋ ਔਰ ਆਪਣਾ ਟੈਸਟ ਜਿਹੜਾ ਹੈ ਦੇ ਸਕਦੇ ਹੋ। And thank you, Amit sir, for coming and enlightening us about the language search, and hope that this test grows well and ਜਿਹੜਾ ਹੈ ਇਹ ਲੋਕਾਂ ਵਿੱਚ popular ਹੋਵੇ and becomes a preferred test. And with that, those wishes only, I'll conclude and thank you. Thank you for having me here. I'm sure we will take this test together to the next height very soon. Definitely, sir. Thank you. Sat Sri Akal. Sat Sri Akal.